Yeah.
फिर अगला रिश्ता कायम होता है। इसलिए मोह का दरवाजा जेड़ा है वो अखां खोल दिया है ते संसार जिन्ना है वो मोह ते खड़ा है ते खड़ा है इसलिए क्योंकि देखन ते खड़ा है बड़ी चक्की
गदरियां आवे हर गल का जवाब पड़ दे केंद्र गदरियां आवे ते सुसियो मो बड़ी चीजा नु अखां देखदियां ने ਦੇ ਨਾਲ ਬੋਹ ਪੈਦਾ ਹੁੰਦਾ ਹੈ ਮੇਰੇ ਰੱਬ ਤੈਨੂੰ ਅੱਖਾਂ ਨਹੀਂ ਵੇਖ ਸਕਦੀਆਂ ਇਸ ਲਈ ਤੇਰੇ ਨਾਲ ਬੋਹ ਵੀ ਕੋਈ ਨਹੀਂ ਜੇ ਤੂੰ ਇਹਨਾਂ ਅੱਖਾਂ ਨਾਲ ਦਿਸ ਪੈਂਦਾ ਤੇਰੇ ਨਾਲ ਵੀ ਬੋਹ ਬਣ ਜਾਂਦਾ ਪਰ ਮੈਨੂੰ ਇਹ ਸੰਸਾਰ ਇਹਨਾਂ ਅੱਖਾਂ ਨਾਲ ਦਿਸਦਾ ਲੋਹੇ ਨਾ ਲੋਹੀ ਵਿੱਚ ਅੱਖਾਂ ਲੋਕਾਂ ਨੂੰ ਵੇਖ ਸਕਦੀਆਂ ਨੇ ਇਸ ਲਈ ਲੋਕਾਂ ਦੇ ਇਹਦੇ ਮਨ ਵਿੱਚ ਮੋਹ ਪੈਦਾ ਹੋ ਜਾਂਦਾ ਨਦਰੀ ਆਵੇ ਕਿਸ ਸਿਓ ਮੋਹ ਜਿਹੜੀ ਚੀਜ਼ ਨਜ਼ਰੀ ਪੈਂਦੀ ਹੈ ਉਸੇ ਨਾਲ ਮੋਹ ਕਿਉਂ ਮਿਲੀਏ ਪ੍ਰਭ ਨਾਸੀ ਤੋਏ ਇਹ ਰੱਬ ਤੈਨੂੰ ਕਿਵੇਂ ਮਿਲਾ ਕਿਉਂਕਿ ਤੂੰ ਤਾਂ ਦਿਸਦਾ ਨਹੀਂ ਤੇਰੇ ਨਾਲ ਮੋਹ ਹੀ ਕੋਈ ਨਹੀਂ ਇਹਦਾ ਮਤਲਬ ਅੱਖਾਂ ਮੋਹ ਦਾ ਦਰਵਾਜ਼ਾ ਖੋਲਦੀਆਂ ਨੇ ਬਾਬਾ ਫਰੀਦ ਨੇ ਇਹਦੇ ਵਿੱਚੋਂ ਇੱਕ ਬਿਆਨ ਦੱਸਿਆ ਕਬੀਰ ਜੀ ਦਾ ਅੱਜ ਦਾ ਸਲੋਕ ਮੀਠਾ ਜੀ ਸਲੋਕ ਉਹਦੇ ਵਿੱਚ ਵੀ ਸ਼ਬਦਾਵਲੀ ਨੂੰ ਸਮਝਣਾ ਹੈ ਹਰ ਸ਼ਬਦਾਵਲੀ ਆਪਣੇ ਥਾਂ ਹੈ ਸ਼ਬਦ ਇੱਕ ਕਹਾਣੀ ਲਈ ਬੈਠਾ ਹੈ ਇੱਥੇ ਵੀ ਇਹ ਲਫ਼ਜ਼ ਨੇ ਕਹਿੰਦੇ ਨੇ ਜਿਨ ਲੋਏ ਨੇ ਜੱਗ ਮੋਹਿਆ ਜਿਨ੍ਹਾਂ ਅੱਖਾਂ ਨੂੰ ਸੰਸਾਰ ਨੂੰ ਮੋਹ ਦੀ ਜਾਲੀ ਵਿੱਚ ਫਸਾ ਦਿੱਤਾ ਇੱਥੋਂ ਕਹਿੰਦਾ ਹੋਇਆ ਇਹ ਲੱਗੇ ਸੇ ਲੋਏ ਨੂੰ ਮੈਂ ਡੇਟ ਜਦੋਂ ਪਿੰਜਰ ਬਣ ਗਿਆ ਅੱਖਾਂ ਵਿੱਚੋਂ ਜੋਤ ਚਲੀ ਗਈ ਜਦੋਂ ਪਿੰਜਰ ਬਣ ਗਿਆ ਮੈਂ ਅੱਖੀ ਦੇਖਿਆ ਬਾਬਾ ਫਰੀਦ ਕਹਿੰਦੇ ਨੇ ਜਿਨ੍ਹਾਂ ਲੋਹਿਨਾਂ ਵਿੱਚ ਜੇ ਕਦੀ ਸੁਰਮਾ ਵੀ ਪੂਰਾ ਨਾ ਰਗੜਿਆ ਹੁੰਦਾ ਤੇ ਉਹ ਪਾਇਆ ਜਾਂਦਾ ਤੇ ਉਹਨੂੰ ਚੁੱਭਦਾ ਨੌਕਰ ਨਾਲ ਨਾਰਾਜ਼ ਹੁੰਦਾ ਬਾਦਸ਼ਾਹ ਬਾਦਸ਼ਾਹ ਮਹਾਰਾਣੀ ਸੁਰਮਾ ਪੂਰੀ ਤਰ੍ਹਾਂ ਕੱਜਲ ਪੂਰੀ ਤਰ੍ਹਾਂ ਨਹੀਂ ਰਗੜਿਆ ਮੇਰੀਆਂ ਅੱਖਾਂ ਵਿੱਚ ਚੋਭ ਪੈਂਦੀ ਕੱਜਲ ਰੇਖ ਨਾ ਸਹਿੰਦੇ ਆ ਕੱਜਲ ਦੀ ਰੇਖ ਜਿਹੜੀ ਹੈ ਲਕੀਰ ਜਿਹੜੀ ਉਹ ਵੀ ਨਹੀਂ ਸਹਿੰਦੀਆਂ ਅੱਖਾਂ ਇੰਨੀਆਂ ਨਾਜ਼ੁਕ ਨੇ ਦੁਨੀਆਂ ਨੂੰ ਸੰਸਾਰ ਨੂੰ ਮੋਹਣ ਦਾ ਇੱਕ ਸਾਧਨ ਹੈ ਕਹਿਣ ਲੱਗੇ ਜਦੋਂ ਚਲਾ ਗਿਆ ਜੋਤ ਚਲੀ ਗਈ ਪਿੰਜਰ ਪਿਆ ਸੀ ਤੇ ਖਾਲੀ ਪਿੰਜਰ ਦੇ ਵਿੱਚ ਅੱਖਾਂ ਦੇ ਟਿਕਾਣੇ ਤੇ ਪੰਛੀਆਂ ਨੇ ਆਲਣੇ ਪਾਣੇ ਉੱਥੇ ਉਹਨਾਂ ਨੇ ਅੰਡੇ ਵੀ ਦਿੱਤੇ ਬੱਚੇ ਵੀ ਦਿੱਤੇ ਬਾਬਾ ਫਰੀਦ ਨੇ ਇੱਕ ਵਿਅੰਗ ਦੱਸਿਆ ਕਹਿਣ ਲੱਗੇ ਜਿਨ ਲੋਇਨ ਜੱਗ ਬੋਹਿਆ ਸੇ ਲੋਇਨ ਮੈਡਿਟ ਕੱਜਲ ਰੇਖ ਨਾ ਸਹਿੰਦੇ ਆ ਸੇ ਪੰਖੀ ਸੂਏ ਬੈਠ ਇਸ ਕਾਇਆ ਤੇ ਇਸ ਸਰੀਰ ਤੇ ਇਸ ਤਨ ਤੇ ਇਸ ਦੇਹੀ ਤੇ ਗੌਰਵ ਕਰਨਾ ਇਹਦੀ ਖੂਬਸੂਰਤੀ ਤੇ ਇਹਦੇ ਬਲ ਤੇ ਇਹਦੀ ਤੰਦਰੁਸਤੀ ਤੇ ਮਾਣ ਕਰਨਾ ਬਾਬਾ ਕਰੀਬ ਜੀ ਦੇ ਹੁਣ ਕੁਝ ਲਫ਼ਜ਼ ਪਰ ਆਪਾਂ ਆਈਏ ਕਹਿੰਦੇ ਨੇ ਕਹਿਣ ਲੱਗੇ
इस तन की इन्नी क वैल्यू है जिवें सप्प दे हिरदे विच कुंज दी वैल्यू है। सप्प कहिंदे ने हर 6 महीने बाद कुंज ला लैंदा है, ते कईयां ने कुंज लांदे नूं अखीं देखिया पता ही नहीं लगता विचों सप्प निकल जांदा है कुंज रह जांदा। जीवन का सब कुछ निर्भर ही देह ते कर दिता है, मोह भी संसार नाल देही करती है। इवन जे किसी ने रब दी भी गल करनी चाहिए ना रब देही विच बनाउणा पिया। ब्राह्मणिज्म ने की कीता, उन्हें आख्या चलो रब दे नाम दी दुरवरतों करनी है। जे मनुख नूं इस सकंजे विच कसना है, इस मोह विच फसाना है, तां जरूरी है कि मैनूं रब भी देही विच बनाना पैगा। इह वेखेगा रब एहो जी है, तुम्हारी मूर्ति एहो जी है, ते जे रब दे विच बनावेगा तां कुदरती गल, फिर वो कपड़े भी पावेगा। जे रब दे विच बनावेगा फिर वो भोग भी लवावेगा, भोजन भी। ये सारा आडंबर आखिर तां दे विच दिखाण लई है ना, जिथे देख मसला खत्म हो जाए उत्थे कुछ भी नहीं रहिंदा। जिसनूं असीं कर्म कांड आखदे, क्योंकि कर्म दा संबंध ही देह नाल। इसे भी गुरु ने देह नूं कर्म धरती आखिया है। ये शरीर कर्म धरती है, कर्म धरती शरीर कलयुग में जिया को बीजे तिहा को खाए। शरीर जिहड़ा है ये कर्म धरती है, जिन्हें उस कर्म कांड आखने सारा शरीर करके है। जिस दिन शरीर की सतह तो मनुख आत्मक सतह तक जोत सतह तक जुड़ गया, उस दिन सारा कर्म कांड अपने आप ही खत्म हो जाएगा। हम बाबा कबीर जी एक लफ्ज से व्यंग कसते हैं, कहते हैं सुरंगता उनकी सुंदरता उत्तरी अट्रैक्शन बनी हुई है। गुरबाणी ने हर चीज की गहराई में जाके उस चीज का विश्लेषण किया, समझने लिए सानू गुरबाणी विचों ही जवाब मिलते हैं। एक पासे आख रहे हैं कि आजकल तज जाओगे जो कांचरी भोया, इंदा की गर्व करना है। जिवें भुयंग सप कुंज छड़ दिंदा है, उनके मन अंदर कोई वैल्यू नहीं उस कुंज की, छड़ के पला विचों उत्थे उत्थे छड़ के तुर जांदा है। इस तरह जिहड़ा जीवन है जोत है उन्होंने ये देहता छड़नी पैनी, तो इवों ही सहज सुभाव छड़नी पैनी। श्री गुरु ग्रंथ साहिब की बाणी देखता ते लभदा है सब सन कि हे मेरे रब मैं ते है देख के हैरान, किस काया दा काया हंस क्या प्रीत है, काया ते हंस जोत सारी जिंदगी कट्ठे रहे, सारी जिंदगी सारा जीवन इकट्ठे रहे, एक दूजे तो वक्ख नहीं होए। जिथे भी गया बाकी रिश्तेदार मित्र दोस्त जन्म देने वाली मां मां पिता सब कुछ इन्हों त्याग के दूजे देश जाना पिया, पर अपनी काया दे नाल गई ना, इन्हें तो छड़ के नहीं जा सके। इन्हां पक्का जो जीवन साथी तय है
ਕੰਟੀਨਿਊ ਕਹਿੰਦੇ ਪਰ ਉਹ 10 ਸਾਲ 20 ਸਾਲ ਬਾਅਦ ਸੰਬੰਧ ਜੁੜਦਾ ਤੇ ਜਾਣ ਲੱਗਿਆ ਵੀ ਕੋਈ ਜ਼ਰੂਰੀ ਨਹੀਂ ਇਕੱਠੇ ਜਾਣ ਇੱਕ ਕਾਇਆ ਹੀ ਕਿਹੋ ਜੀ ਹੈ ਜਿੱਥੇ ਤੂੰ ਜਾਵੇਂ ਉੱਥੇ ਹਰ ਵਕਤ ਤੇਰੇ ਨਾਲ ਜਾਂਦੀ ਪਰ ਕਹਿਣ ਲੱਗੀ ਕਿ ਇੰਨੀ ਅਜੀਬ ਗੱਲ ਹੈ ਇੰਨੀ ਬੇਵਫਾਈ ਚਾਹੀਦਾ ਤਾਂ ਸੀ ਨਾ ਸਾਰੀ ਜ਼ਿੰਦਗੀ ਜਿਹਦੇ ਨਾਲ ਕੱਟੀਏ ਵਫ਼ਾਦਾਰ ਹੁੰਦਾ ਪਰ ਗੁਰੂ ਕਹਿਣ ਲੱਗੇ ਮੈਂ ਦੇਖਦਾ ਕੀ ਹੈ ਕਾਇਆ ਹੰਸ ਕਿਆ ਪ੍ਰੀਤ ਹੈ ਜੇ ਪਿਆ ਹੀ ਛੱਡ ਜਾਏ ਪਈ ਨੂੰ ਛੱਡ ਕੇ ਚਲਾ ਗਿਆ ਹੰਸ ਜੋਤ ਜੀਵ ਪਈ ਨੂੰ ਛੱਡ ਗਿਆ ਕਾਇਆ ਹੰਸ ਕਿਆ ਪ੍ਰੀਤ ਹੈ ਜੇ ਪਿਆ ਹੀ ਛੱਡ ਜਾਏ ਅਜੀਬ ਗੱਲ ਹੈ ਸਾਰੀ ਜ਼ਿੰਦਗੀ ਉਹ ਹੰਸ ਉਹ ਜੀਵਨ ਕੂੜ ਝੂਠ ਫਰੇਬ ਠੱਗੀਆਂ ਕਰਕੇ ਗੁਰੂ ਨੇ ਬਾਣੀ ਵਿੱਚ ਆਖਿਆ ਬਹੁ ਪ੍ਰਪੰਚ ਕਰ ਪਰ ਧਨ ਲਿਆਵੇ ਸੁਤ ਦਾਰਾ ਪਿਆਣ ਲੁਟਾਵੇ ਕਹਿਣ ਲੱਗੇ ਇਸ ਨੂੰ ਕੂੜ ਬੋਲ ਬੋਲ ਕੇ ਖਵਾਲੀਏ ਚਲਦਿਆਂ ਨਾਲ ਨਾ ਜਾਏ ਤੈਨੂੰ ਕੂੜ ਬੋਲ ਬੋਲ ਕੇ ਝੂਠ ਫਰੇਬ ਨਾਲ ਦੌਲਤ ਇਕੱਠੀ ਕਰਕੇ ਲਿਆ ਕੇ ਇਸ ਕਾਇਆ ਨੂੰ ਸਜਾਉਂਦਾ ਰਿਹਾ ਕਾਇਆ ਨੂੰ ਖਵਾਉਂਦਾ ਰਿਹਾ ਕਿਤੇ ਕਮਜ਼ੋਰ ਨਾ ਹੋ ਜਾਏ ਤੇ ਜਦੋਂ ਉਹ ਛੱਡ ਕੇ ਤੁਰਿਆ ਇਹ ਵੀ ਇੰਨੀ ਬੇਵਫਾ ਨਿਕਲੀ ਇਹ ਵੀ ਉੱਠ ਕੇ ਨਾਲ ਨਹੀਂ ਤੁਰੀ ਵੀ ਚਲੋ ਜੇ ਉਹ ਤੁਰ ਚਲੇ ਆ ਮੈਂ ਹੀ ਪਿੱਛੇ ਲੱਗ ਕੇ ਤੁਰ ਪਊਂਗਾ ਗੁਰੂ ਬਾਣੀ ਵਿੱਚ ਆਖਣ ਲੱਗੇ ਕਾਇਆ ਹੰਸ ਕਿਆ ਪ੍ਰੀਤ ਹੈ ਜੇ ਪਿਆ ਹੀ ਛੱਡ ਜਾਏ ਇਸ ਨੂੰ ਕੂੜ ਬੋਲ ਬੋਲ ਕੇ ਖਵਾਲੀਏ ਚਲਦਿਆਂ ਨਾਲ ਨਾ ਜਾਏ ਇੱਕ ਪੱਖ ਦੇਖਦਾ ਜਿਉਂ ਕਾ ਚੁਰੀ ਭੋਜਨ ਜਿਵੇਂ ਸੱਪ ਕੁੰਜ ਨੂੰ ਸਹਿਜੇ ਛੱਡ ਕੇ ਤੁਰ ਜਾਂਦਾ ਤੇਰਾ ਤੇ ਤੇਰੀ ਕਾਇਆ ਦਾ ਦੇਹੀ ਦਾ ਐਨਕ ਰਿਸ਼ਤਾ ਹੈ ਦੇਹੀ ਦੇਖ ਸੁਰੰਗ ਐਨਕ ਰਿਸ਼ਤਾ ਹੈ ਜਿਹਦੀ ਸੁੰਦਰਤਾ ਤੇ ਮਾਣ ਕਰਨਾ ਹੈ ਜਿਹਦੇ ਬਾਜੂ ਬਲ ਤੇ ਮਾਣ ਕਰਨਾ ਹੈ ਜਿਹਦੇ ਪਿੱਛੇ ਤੂੰ ਆਪਣੀ ਸਾਰੀ ਦੁਨੀਆਂ ਦਾ ਅਡੰਬਰ ਬਣਾਇਆ ਹੋਇਆ ਇੱਕ ਦੇਹ ਕਰਕੇ ਜਿਸ ਦਿਨ ਦੇਹ ਤੇ ਜੋਤ ਚਲੀ ਗਈ ਵੱਖਰੀ ਵੱਖਰੀ ਹੋ ਗਈ ਉਸ ਦਿਨ ਕੋਈ ਡੰਬਰ ਨਹੀਂ ਨਾ ਇਹਨੂੰ ਘਰ ਦੀ ਲੋੜ ਹੈ ਨਾ ਇਹਨੂੰ ਮਕਾਨ ਦੀ ਲੋੜ ਹੈ ਨਾ ਕਿਸੇ ਰਿਸ਼ਤੇਦਾਰ ਨਾਲ ਇਹਦਾ ਸੰਬੰਧ ਰਹਿ ਗਿਆ ਗੁਰੂ ਬਾਣੀ ਵਿੱਚ ਆਖਿਆ ਕਹਿਣ ਲੱਗੇ ਮੈਂ ਦੇਖਦਾ ਕੀ ਹਾਂ ਜਦੋਂ ਤੱਕ ਕਾਇਆ ਵਿੱਚ ਜੋਤ ਹੈ ਉਹਨਾਂ ਚਿਰ ਹਰ ਕੋਈ ਰਿਸ਼ਤਾ ਹੈ ਜਦ ਮਤਲਬ ਜੋਤ ਕਾਇਆ ਮੈਂ ਵਰਤਾ ਆਪਸ ਸੁਣ ਲਾਲਚ ਕਰੇ ਜੀਵਨ ਪਰ ਕਰ ਲੋਚਨ ਕੁਛ ਜਬ ਤੇ ਜਬ ਲਗ ਤੇਲ ਦੀਵੇ ਮੁਖ ਬਾਤੀ ਤਬ ਸੂਝੇ ਸਭ ਕੋਈ ਤੇਲ ਜਲਾ ਬਾਤੀ ਠਹਿਰਾਨੀ ਸੁਨਾ ਮੰਦਰ ਹੋਈ ਰੇ ਬੋਰੇ ਤੋਏ ਘਰੀ ਨਾ ਰੱਖੀ ਕੋਈ ਸਾਰਾ ਅਡੰਬਰ ਹੀ ਤੇਰੀ ਸਾਂਝ ਦਾ ਤੇ ਸਾਂਝ ਟੁੱਟ ਗਈ ਸਾਰਾ ਅਡੰਬਰ ਵੀ ਖਤਮ ਹੋ ਗਿਆ ਕਹਿਣ ਲੱਗੇ ਕਿਸ ਗੱਲ ਤੇ ਮਾਣ ਗੌਰਵ ਕਰਨਾ ਦੇਹੀ ਦੇਖ ਸੁਰੰਗ ਅੱਜ ਕੱਲ ਤਾਂ ਜਾਓਗੇ ਦੂਜਾ ਪੱਖ ਵੀ ਲੈ ਕਿਉਂਕਿ ਗੁਰਬਾਣੀ ਨੂੰ ਅਸੀਂ ਹਰ ਪੱਖੋਂ ਸਮਝਾਂਗੇ ਤਾਂ ਅਸਲੀਅਤ ਸਾਡੇ ਪੱਲੇ ਪਏਗੀ ਕਹਿਣ ਲੱਗੇ ਅੱਜ ਕੱਲ ਤਾਂ ਜਾਓਗੇ ਜੋ ਕਾਂਚਲੀ ਬਯਾਗ ਇਸ ਕਾਇਆ ਨੂੰ ਇਸ ਦੇਹ ਨੂੰ ਅੱਜ ਨਹੀਂ ਤੇ ਕੱਲ ਕੱਲ ਨਹੀਂ ਪਰਸੋਂ ਛੱਡ ਕੇ ਜਾਣਾ ਹੀ ਪਏਗਾ ਜਿਵੇਂ ਸੱਪ ਕੁੰਜ ਨੂੰ ਛੱਡ ਦਿੰਦਾ ਜੋ ਕਾਂਚਲੀ ਬਯਾਗ ਹੁਣ ਦੂਜਾ ਪੱਖ ਲਓ ਇਹ ਜੇ ਕਾਇਆ ਇੰਨੀ ਮਾੜੀ ਹੈ ਕਿਉਂਕਿ ਅਗਲਾ ਸਲੋਕ ਜਿਹੜਾ ਹੈ ਉਹ ਇਸ ਗੱਲ ਦਾ ਭੇਦ ਖੋਲਦਾ ਹੈ ਕਬੀਰ ਜੀ ਦਾ ਆਹ ਸਲੋਕ ਤੇ ਅਗਲੇ ਸਲੋਕ ਦਾ ਕੋਈ ਰਿਸ਼ਤਾ ਹੈ ਕਬੀਰ ਕਹਿੰਦੇ ਹੁੰਦਾ ਆਪਾਂ ਕਈ ਵਾਰ ਇੱਕ ਤੁਕ ਨੂੰ ਇੱਕ ਲਾਈਨ ਨੂੰ ਪੜ੍ਹ ਕੇ ਉਹਦੇ ਦਾ ਅਨਰਥ ਕਰ ਬੈਠੇ ਹਾਂ ਜਿੰਨਾ ਚਿਰ ਚੁਫੇਰਾ ਨਹੀਂ ਦੇਖਦੇ ਗੁਰਬਾਣੀ ਦੀ ਸਮਝ ਨਹੀਂ ਆਉਂਦੀ ਹੁਣ ਅਗਲੇ ਸਲੋਕ ਦਾ ਰਿਸ਼ਤਾ ਵੇਖੋ ਕਹਿੰਦੇ ਕਿਹੜੀ ਅਜੀਬ ਗੱਲ ਹੈ ਇਸ ਦੇਹੀ ਤੇ ਗੌਰਵ ਕਰਨਾ ਛੱਡ ਦਿਆਂ ਮੈਨੂੰ ਇਸ ਦੇਹੀ ਦਾ ਗੌਰਵ ਨਾ ਹੋਵੇ
ਹੁਣ ਅਗਲੇ ਪਾਸੇ ਔਰ ਤਾਂ ਫਿਰ ਰੋਂਦੇ ਹੀ ਦਾ ਦੂਜਾ ਪੱਕ ਹੀ ਕਹਿਣ ਲੱਗੇ ਗੁਰ ਸੇਵਾ ਤੇ ਭਗਤ ਕਮਾਈ ਦੂਜਾ ਪੱਕ ਹੁਣ ਸਿੰਘ ਕਾਬੂ ਤੋਂ ਦੇਖਣਾ ਕਾਂਚਰੀ ਦੀ ਹੈ ਪੁੰਜ ਦੀ ਹੈ ਛੱਡ ਕੇ ਜਾਣ ਲੱਗਿਆ ਮਿਹਨਤ ਨਹੀਂ ਲਾਉਂਦਾ ਹਰ 6 ਮਹੀਨੇ ਬਾਅਦ ਬਦਲ ਦਿੰਦਾ ਕਹਿਣ ਲੱਗੇ ਇੰਨੀ ਕੁ ਤੇਰੇ ਮਨ ਅੰਦਰ ਵੈਲਿਊ ਹੋਣੀ ਚਾਹੀਦੀ ਹੈ ਇਸ ਕਾਇਆ ਦੀ ਬਸ ਇਸ ਤੋਂ ਜ਼ਿਆਦਾ ਨਹੀਂ ਐਵੇਂ ਗਰਮ ਕਰ ਰਿਹਾ ਐਵੇਂ ਆਪਣਾ ਦਾਰੂ ਬਦਾਰ ਸਾਰਾ ਇੱਥੇ ਖੜਾ ਕੀਤਾ ਐਵੇਂ ਤੂੰ ਸਾਰਾ ਅਡੰਬਰ ਸਾਰੀ ਸੋਚ ਇਸੇ 'ਤੇ ਲਗਾ ਦਿੱਤੀ ਗੁਰਸੇਵਾ ਤੇ ਭਗਤ ਕਮਾਈ ਤਾਬੇ ਮਾਨਸ ਨਹੀਂ ਪਾਏ ਹੁਣ ਜੇ ਮਾਨਸ ਨਹੀਂ ਵੱਲ ਵੀ ਖੜੋਈਏ ਤਾਂ ਗੱਲ ਤਾਂ ਮਾਨਸ ਨਹੀਂ ਚੱਲ ਰਹੀ ਮਾਨਸ ਦੇਹੀ ਨੂੰ ਕਿਉਂ ਸਿਮਰਦੇ ਨੇ ਕਿ ਦੂਜੀਆਂ ਦੇਹੀਆਂ ਨਾਲੋਂ ਇਹਦੇ 'ਚ ਸੁਰੰਗਤਾ ਕਿਹੜੀ ਆ ਸਾਨੂੰ ਸਾਰੀ ਗੱਲ ਨਾਲ ਸਮਝਣੀ ਪੈਗੀ ਜਿੱਥੇ ਲਫ਼ਜ਼ ਕਹਿਣਾ ਦੇਹੀ ਦੇਖ ਸੁਰੰਗ ਉਹ ਤਾਂ ਸਮਝ ਨਹੀਂ ਪਾਏਗੀ ਜੇ ਸੁਰੰਗ ਅਸੀਂ ਸਮਝ ਲਵਾਂਗੇ ਤਾਂ ਸਾਨੂੰ ਪਤਾ ਲੱਗੇਗਾ ਅਤੇ ਤਾਂ ਹੀ ਇਸ ਦੇਹੀ ਕੋ ਸਿਮਰਿਆ ਦੇਵ ਕੋਈ ਤਾਂ ਸੁਰੰਗਤਾ ਹੋਣੀ ਚਾਹੀਦੀ ਬਲ ਤਾਂ ਇਹਦੇ ਨਾਲ ਹਾਥੀ 'ਚ ਜ਼ਿਆਦਾ ਬਲ ਹਾਥੀ 'ਚ ਕਿਤੇ ਜ਼ਿਆਦਾ ਇਸ ਵਾਸਤੇ ਵੀ ਇਹ ਸੁਰੰਗ ਨਹੀਂ ਇਸ ਵਾਸਤੇ ਵੀ ਮਹਾਨ ਨਹੀਂ ਕਿ ਕੁੰਦੇ ਨਾਲ ਬਲਵਾਨ ਹਾਥੀ ਨਾਲੋਂ ਜ਼ਿਆਦਾ ਹੋਵੇ ਬਿਲਕੁਲ ਨਹੀਂ ਬਹੁਤ ਕਮਜ਼ੋਰ ਹੈ ਸਿਆਣਪ ਲੋਕ ਕਾਂ ਦੀ ਆਖਦੇ ਨੇ ਕਿਤੇ ਜ਼ਿਆਦਾ ਕਾਂ ਵਾਂਗੂ ਸਿਆਣੇ ਸਿਆਣਪ ਦਾ ਵੀ ਬੋਲਣ ਕਿਉਂਕਿ ਭੁੱਲ ਕਰਦਾ ਥਾਂ ਥਾਂ ਭੁੱਲ ਕਰਦਾ ਫਿਰ ਇੱਥੇ ਬਸ ਨਹੀਂ ਅੱਗੇ ਚੱਲਦੇ ਜੇ ਆਖੇ ਤੂੰ ਖੂਬਸੂਰਤ ਹੈ ਤਾਂ ਤੇਰੇ ਨਾਲੋਂ ਕਿਤੇ ਵੱਧ ਖੂਬਸੂਰਤ ਮੋਰ ਹੈ ਤੇਰੇ ਨਾਲੋਂ ਕਿਤੇ ਵੱਧ ਖੂਬਸੂਰਤ ਮੋਰ ਹੈ ਉਹਦੇ ਕੱਪੜੇ ਇਹੋ ਜਿਹੇ ਨੇ ਕਦੀ ਉਹਨੂੰ ਬਦਲਣ ਦੀ ਲੋੜ ਨਹੀਂ ਪਈ ਕਦੇ ਉਹਨੂੰ ਡਰਾਈ ਕਲੀਨ ਕਰਾਉਣ ਦੀ ਲੋੜ ਨਹੀਂ ਪਈ ਇੱਕੋ ਵਾਰ ਪ੍ਰਿੰਟ ਹੋਇਆ ਕੱਪੜਾ ਉਹ ਨਹੀਂ ਪਹਿਨਿਆ ਖੰਭਾਂ ਦਾ ਸਾਰੀ ਜ਼ਿੰਦਗੀ ਉਵੇਂ ਚਮਕ ਉਸੇ ਤਰ੍ਹਾਂ ਰਹੇ ਤੇਰੇ ਨਾਲੋਂ ਖੂਬਸੂਰਤ ਜੇ ਤੂੰ ਆਖੇ ਬੋਲ ਤੇਰੇ ਕੋਲ ਨੇ ਤਾਂ ਬੋਲ ਕੋਇਲ ਤੇਰੇ ਨਾਲ ਜ਼ਿਆਦਾ ਮਿੱਠਾ ਬੋਲਦੀ ਤੈਨੂੰ ਤਾਂ ਫਿਰ ਬੋਲ ਸਿੱਖਣੇ ਪੈਂਦੇ ਨੇ ਕੋਇਲ ਨੂੰ ਜਨਮ ਲੈਂਦੇ ਹੀ ਬੋਲ ਮਿਲ ਜਾਂਦੇ ਤੋਤਾ ਤੇਰੇ ਨਾਲੋਂ ਬਹੁਤ ਸੋਹਣਾ ਮਿੱਠਾ ਬੋਲਦਾ ਸ਼ੇਰ ਤੇਰੇ ਨਾਲੋਂ ਜ਼ਿਆਦਾ ਆਤਮਕ ਤੌਰ ਤੇ ਬਲ ਰੱਖਦਾ ਸ਼ਕਤੀ ਰੱਖਦਾ ਇੱਥੇ ਬਸ ਨੇ ਦੂਜਾ ਪੱਖ ਲੈ ਤਾਂ ਗੁਰੂ ਨੂੰ ਬਾਣੀ ਵਿੱਚ ਵੀ ਇੱਕ ਗੱਲ ਆਖਣੀ ਪਈ
सकता। तरह तरह के भोजन खा के देख लै विष्टा फैक्टर पर उसकी किन्नी वैल्यू भावें ब्राह्मण दे रही पाई ब्राह्मण ने उनकी वैल्यू बनाती उनके विष्टा भी पवित्र मन लिया गया। लोग चौंका पाते सन पुराने समय आ जो कच्चे चौंके होंगे सन गोए फेरते सन चंगे चंगे सियाने वैद्या ने भी साबित करता कि गोहे विच कोई पवित्रता है अनेक रोग दूर होंगे ने जिस चौके विच गोहे का पोचा रोज फेरिया जाए। तेरे को तू जिन्ने मर्जी चंगे भोजन खा उनके लिए तो कोई भोजन भी वखरा नहीं तैयार होता। कहने लगी मिले चंगे हाई खाके अमृत वर्गा दुख दिंदी तेरे विच केड़ा गुण है किसने गर्व करना है मनुखा दे हूं दूजे पास आ गया देही देख सुरंग जेड़ा लफज है उन्हों विचारना है केड़ी सुरंगता है तेरे को तेरे नालों तोता दिया बोलना है तेरे नालों कोयल दी आवाज में खास है तेरे नालों हाथी विच बलवंता ज्यादा है तेरे नालों मोर विच सुंदरता ज्यादा है केड़ी गल ते मान करना है देही देख सुरंग तेरी देह का मसला है तेरी देह का अंदरला सिस्टम भी वो है पशु जिहड़ा है उनके अंदर ओहो ही काफूस जांदा है ते पवित्र दुध बदले में मिलता है। कहन लगे पशु मिले चंगे आईया खाड़ी का के उन्हें कंपेयर करना है एक पास देही देख सुरंग दूजे पास उनकी सिफत के इस देही को सुधरे देव एक पास कहते हैं गर्भ ना कीजिए देही देख सुरंग क्योंकि मुकाबला दो पास रख के कंपेयर करा तद असी गुरबाणी की समझ आए गर्भ ना कीजिए बिल्कुल हमें ना करके देही मैनु मिल गई है मनुखा दे बड़ा महान कबीर गर्भ ना कीजिए देही देख सुरंग ते दूजे पासे कहंदे ने इस देही को सिमरे देव जिस देही नु देवते भी सिमर रहे ने उड़ीक रहे ने इंतजार कर रहे ने उनके ते भी मैनु मजे मैनु मिल गई ते गर्भ ना होवे सो गर्भ किथे होना मुकाबला तो असीं देखना जिन्हों तरस रहे ने देवते जो मैनू मिल गई है तो मैनू गर्व ना हो समय देखना है। हम कबाबा कबीर जी की रचना तो निकले हुए एक शब्द को जरा आप और एक एग्जाम्पल वजो नाल रखिए बाणी विचों बाणी स्पष्ट करना है। बाबा कबीर जी का एक शब्द जिस लफज ने पशु मिले चंगे खड़ खावे अमृत पर दूजे पासे कह लगे एक ज्ञान की दुनिया का जेड़ा दरवाजा है ना वो केवल मनुखा दे कोल है
कोई चेंज नहीं किसी पशु विच। खड़खावे अमृत दे दुख दे बस, कोई चेंज नहीं किसी पैस दे कोल, किसी बल दे कोल, किसी घोड़े कोल। उसी धर्म ग्रंथ जिन्ने मर्जी पढ़ी जाओ, ज्ञान दे लेक्चर जिन्ने मर्जी दे जाओ, उन्होंने कोल बैठ के जिन्ने मर्जी जपजी साहब दे पाठ कर लो, उसे जिन्ना मर्जी पढ़ी जाओ मीठे हरगुण गाओ जिंदू तू, जीवन ते कोई असर नहीं। क्योंकि ज्ञान दा दरवाजा, सुरती दा जेड़ा ज्ञान दा दरवाजा, वो केवल मनुख को है, वो केवल मनुख को है। उन्दे कोल नौ द्वार ही दे, दसवां द्वार कोई नहीं। बाबा कबीर जी ने बड़ी खूबसूरत गल आखी, एक पासे कह दिता पशु मिले चंगे आईया, खड़खावे अमृत दे, ते दूजे पासे उसे पशु नु मुखातब करके ये गल आख दित्ती, चार पाव दोए सिंग गुंग मुख तब कैसे गुण गई है। ते मनुखा जन मिले है शुक्र कर, इस देही को शुक्र दे, आपने सौदर का पाठ होया है। जिंदे आखिरी शब्द विच गुरु अर्जुन पातशाह जी ने लफ्ज कहे ने, वही प्राप्त मनुख दे हो रिया पपन ने, वही प्राप्त मनुख दे हो रिया। अगले पास की लफ्ज ने, गोविंद मिलन की एह तेरी बनिया, बस एहो बारी है, एहो दरवाजा है, एहो बार है। जे ए दरवाजा कुस गयो मुड़ के कदो ए दरवाजा हाथ आवे, लो ऐसे लई गर्म कर। दोवां दा फर्क दस दिता इस श्लोक ते अगले श्लोक नूं हुण मेल के पढ़ियो, सारा पेट खुल जाएगा। कहन लगे ओ भलिया, चार पाव जे तेरे चार पैर हो पाव पशु हो, दो सिंग हो तेरे माथे ते सिर ते, ते मुंह तो होवे गूंगा पशु दी जून विच होवे, तब कैसे गुण गई है। जे तू हुण सत्संग विच आके चौकड़ा मार के बह के कुछ सुन लैना, कुछ कह लैना, कह लैना, ये तेन जीवन अंदर कदों मिलता। तू इस देही ते गर्व ना करे, जे ये देही ना होंदी तेन गुरुद्वारे विच बैठ के, गुरु के दरबार विच बैठ के, सत्संग विच बैठ के प्रभु दी गुरु दी उपमा सिफत सलाह जानन ते पढ़न ते पढ़ाने का अवसर कितों मिलता। दोवां चीज़ां कंपेयर करियो। कहन लगे चार पाव दोए सिंग गुंग मुख, मुंह तो गुंगा होए, पशु बेचारे बोल नहीं सकते, तब कैसे गुण गई है। तब तू किवें गुण गा सकना, उठत बैठ छेगा पर है तब कत मूंड लुकई है, हर बिन बैल बराने हुई है, फाटे नक नक विच नत पाई हुई है, टूटे का दिन कंधे ते गड्ढे दा हल दा मुना रख के चलदियां चलदियां तुसी देखोगे उत्थे कदी जिन्हां ने पंजाब च वेख्या उत्थे कंधा पक जांदा है। टूटे का दिन कोदो को फस के कई कई दिनों दा रख्या होया तेरे लिए भोजन, भाव तूड़ी तो वैसे ही सुखा के तेरे अगे पाई जाती।
ਪੱਠੇ ਤਾਂ ਬੇਸਨੇ ਤੇਰੇ ਅੱਗੇ ਰੱਖ ਦਿੱਤੇ ਜਾਂਦੇ ਨੇ, ਕੋ ਦੋ ਕੋ ਪਸ ਗਈ ਹੈ ਸਾਰੋ ਦਿਨ ਦੌਲਤ ਬਣ ਪਈ ਆ, ਤੈਨੂੰ ਜੰਗਲ ਵਿੱਚ ਛੱਡ ਦਿੱਤਾ ਜਾਂਦਾ ਜਾਂ ਉੱਥੇ ਚਾਰਾ, ਤੇ ਤੂੰ ਸਾਰਾ ਦਿਨ ਉੱਥੇ ਫਿਰ ਫਿਰ ਕੇ ਆਪਣਾ ਪੇਟ ਭਰ ਕੇ ਉੱਥੇ ਵੀ ਨਹੀਂ ਆ ਸਕਦਾ। ਸਾਰੋ ਦਿਨ ਦੌਲਤ ਬਣ ਪਈ ਆ, ਅੱਜ ਹੁਣ ਨਾ ਪੇਟ ਆ ਗਈ ਹੈ। ਦੱਸ ਉਹ ਤੇਰੀ ਹਾਲ ਉਸ ਦੇ ਤੇ ਸਿਰ ਉਹ ਮੂੰਹ ਗਰਮ ਕਰੇਗਾ ਭੋਜਨ ਮਿਲੇ ਨੇ, ਪਹਿਨਣ ਲਈ ਵਸਤਰ ਮਿਲੇ ਨੇ, ਤੇ ਤੈਨੂੰ ਇੱਕ ਐਸਾ ਗਿਆਨ ਦਾ ਸੋਮਾ ਦਰਵਾਜ਼ਾ ਰੱਖ ਦਿੱਤਾ ਗਿਆ ਜਿੱਥੇ ਸੁਰਤ ਵਿੱਚ ਤੂੰ ਬੈਠ ਕੇ ਉਸ ਦਰਵਾਜ਼ੇ ਰਾਹੀਂ ਪ੍ਰਭੂ ਦਾ ਗੁਰੂ ਦੇ ਬਖਸ਼ੇ ਹੋਏ ਗਿਆਨ ਨੂੰ ਆਪਣੇ ਅੰਦਰ ਟਿਕਾਣਾ ਦੇਣਾ ਹੈ। ਕਿੰਦੀ ਸੁਰੰਗ ਕਿਹੜੇ ਸੁਰੰਗ ਨੂੰ ਕਰੇਗਾ? ਲੈ ਇੱਥੇ ਆ ਕੇ ਸਮਝ ਕੇ ਇਸ ਦੇਹੀ ਕੋ ਸਿਮਰੈ ਦੇਖ, ਤੇ ਜੇ ਤੂੰ ਇਸ ਸੰਸਾਰ ਵਿੱਚ ਆ ਕੇ ਇਹ ਕੰਮ ਜਿਸ ਲਈ ਤੈਨੂੰ ਉਪਮਾ ਮਿਲੀ ਹੈ, ਮਿਲੀ ਤਾਂ ਇੱਥੇ, ਬਾਕੀ ਚੀਜ਼ਾਂ ਤਾਂ ਤੇਰੇ ਨਾਲ ਪਸ਼ੂ ਵਿੱਚ ਚੰਗੀਆਂ ਨੇ, ਜਾਨਵਰਾਂ ਵਿੱਚ ਪੰਛੀਆਂ ਵਿੱਚ ਚੰਗੀਆਂ ਨੇ, ਇੱਕੋ ਇੱਕ ਚੀਜ਼ ਹੈ ਤੇਰੇ ਕੋਲ ਗਿਆਨ ਦਾ ਦਰਵਾਜ਼ਾ, ਤੇ ਜੇ ਤੂੰ ਉਹ ਗਿਆਨ ਦਾ ਦਰਵਾਜ਼ਾ ਵੀ ਨਾ ਖੋਲੇ ਇੱਥੇ ਆ ਕੇ ਵੀ ਅਗਿਆਨੀ ਬਣਿਆ ਰਹੇ ਤੇ ਫਿਰ ਤੇਰੇ ਨਾਲ ਪਸ਼ੂ ਚੁੰਗੇ। ਹੁਣ ਇਹਨੂੰ ਮੁਕਾਬਲੇ ਤਾਂ ਦੇ ਕਹਿ ਲੱਗੇ ਫਿਰ ਤੇਰੇ ਨਾਲ ਪਸ਼ੂ ਚੰਗੇ, ਫਿਰ ਇਸ ਤਨ ਤੇ ਗਰਭ ਨਾ ਕਰ, ਇਚਰਾ ਜਾਏਗਾ, ਉਹਨਾਂ ਪਸ਼ੂਆਂ ਨਾਲੋਂ ਉਹਨਾਂ ਪੰਛੀਆਂ ਨਾਲੋਂ ਮਾੜਾ। ਚੰਗਾ ਤਾਂ ਹੀ ਹੈ ਜੇ ਇਹਦਾ ਜਿਹੜਾ ਅਸਲ ਮਕਸਦ ਹੈ ਉਹ ਹੈ ਗਿਆਨ, ਸੁਰਤ ਦਾ ਦਰਵਾਜ਼ਾ ਦਸਵਾਂ ਦੁਆਰ ਦਾ ਖੁੱਲ੍ਹਣਾ, ਅਤੇ ਤੂੰ ਉਹਦੇ ਰਾਹੀਂ ਗਿਆਨ ਅੰਦਰ ਪ੍ਰਕਾਸ਼ ਹੋਣਾ। ਅਤੇ ਜੇ ਇਹ ਨਹੀਂ ਹੁੰਦਾ, ਹੁਣ ਅਗਲਾ ਸਲੋਕ ਪੜ੍ਹ। ਕਹਿਣ ਲੱਗੇ ਕਬੀਰ ਤਾਂ ਲੁੱਟਣਾ ਹੈ ਤਾਂ ਲੁੱਟ ਲੈ, ਹੁਣ ਇੱਥੇ ਲੱਭਦੀ ਫਿਰ ਖਲੋਣਾ ਚਾਹਣਾ ਕਿਉਂਕਿ ਗੁਰਬਾਣੀ ਨੂੰ ਸਮਝ ਲੈ। ਲਫ਼ਜ਼ ਲੂਟ ਲੈ ਲਫ਼ਜ਼ ਕਿਉਂ ਵਰਤਿਆ ਨਹੀਂ, ਕਿਉਂ ਵਰਤਿਆ? ਕਿਉਂਕਿ ਗੁਰੂ ਗਿਆਨ ਸੁਰਤ ਨਾਮ ਜੋ ਕੁਝ ਵੀ ਦਿੰਦਾ ਲੁੱਟ ਦੇ ਮਾਲਵ ਨੂੰ ਕੀਮਤ ਨਹੀਂ ਮੰਗਦਾ। ਆਪਾਂ ਕਈ ਵਾਰ ਕਹਿੰਦੇ ਫਲਾਣੀ ਚੀਜ਼ ਕੋਈ ਲੁੱਟ ਦਾ ਮਾਲ ਥੋੜ੍ਹਾ, ਲੁੱਟ ਦਾ ਮਾਲ ਕੀ ਹੁੰਦਾ ਜਿਹਨੂੰ ਦੇਖ ਕੇ ਜਿਹਨੂੰ ਕੀਮਤ ਨਾ ਦਿੱਤੀ ਹੋਵੇ। ਜੇ ਇੱਥੇ ਮਨ ਵੀ ਦੇਣਾ ਤੇ ਮਨ ਕਹਿੰਦਾ ਮੈਂ ਪੈਦਾ ਕੀਤਾ, ਮਨ ਦੇ ਰਾਮ ਲਿਆ ਹੈ ਬੋਲ, ਤਾਂ ਉਹਦਾ ਮਤਲਬ ਇਹ ਤਾਂ ਪੁੱਛਣਾ ਪੈਗਾ ਨਾ ਮਨ ਕਿਹਨੇ ਦਿੱਤਾ, ਮਨ ਵੀ ਤਾਂ ਮੈਂ ਨਹੀਂ ਪੈਦਾ ਕੀਤਾ। ਕਬੀਰ ਜੀ ਨੇ ਐਵੇਂ ਨਹੀਂ ਥਾਂ ਤੇ ਕਹਿ ਦਿੱਤਾ ਮੇਰੀ ਤਾਂ ਕੋਈ ਚੀਜ਼ ਹੈ ਨਹੀਂ, ਤੇਰਾ ਤੁਟ ਕੋ ਸੌਂਪਤੇ ਕਿਆ ਲੱਗੇ ਮੇਰਾ, ਜੇ ਮੈਂ ਤਨ ਸੌਂਪਾਂ ਤਾਂ ਤਦ ਵੀ ਤਨ ਤੂੰ ਬਖਸ਼ਿਸ਼ ਕੀਤਾ, ਤੇ ਜੇ ਮੈਂ ਮਨ ਤੇਰੇ ਅੱਗੇ ਰੱਖਾਂ ਮਨ ਤੇਰੇ ਅੱਗੇ ਸੌਂਪਾਂ ਤੇ ਮਨ ਵੀ ਤੇਰਾ ਦਿੱਤਾ ਹੋਇਆ, ਮੇਰੀ ਤਾਂ ਕੋਈ ਚੀਜ਼ ਵੀ ਨਹੀਂ, ਤੇਰਾ ਤੂੰ ਨਹੀਂ ਕੋ ਸੌਂਪਤੇ। ਇਸ ਲਈ ਮੈਂ ਤਾਂ ਸਮਝਣਾ ਮੈਨੂੰ ਤੁਰੇ ਮਤ ਕਰਕੇ ਫ੍ਰੀ ਵਿੱਚ ਲੁੱਟ ਦਾ ਮਾਲ ਦਿੱਤਾ, ਤੇ ਜੇ ਅਜੇ ਵੀ ਮੈਂ ਨਾ ਲੁੱਟਾਂ ਮੈਨੂੰ ਕੋਈ ਚੀਜ਼ ਫ੍ਰੀ ਮਿਲੇ, ਲੁੱਟ ਦੇ ਮਾਲ ਵਾਂਗੂ ਮਿਲੇ, ਤੇ ਅਜੇ ਵੀ ਮੈਂ ਨਾ ਲੁੱਟਾਂ, ਤੇ ਫਿਰ ਮੇਰੇ ਵਰਗਾ ਬਦਕਿਸਮਤ ਕੌਣ ਹੈ? ਕਹਿਣ ਲੱਗੇ ਇਹ ਪ੍ਰਾਣ ਇਹ ਜਿਹੜੇ ਤਨ ਦੇ ਵਿੱਚ ਰੱਖੇ ਹੋਏ ਨੇ, ਜਿਹੜਾ ਤੈਨੂੰ ਸਮਾਂ ਮਿਲਿਆ, ਇਹ ਇਸ ਤਨ ਦੀ ਗਨੀਮਤ, ਇਸ ਤਨ ਦੀ ਸੁਰੂਤਾ, ਇਸ ਦੀ ਖੂਬਸੂਰਤੀ, ਜਿਹਦੇ ਲਈ ਇਹਨੂੰ ਦੇਵਤੇ ਵੀ ਤਰਸਦੇ ਨੇ, ਉਹ ਆਹ ਹੈ ਕਿ ਜਿਹੜੀ ਚੀਜ਼ ਤੈਨੂੰ ਇਸ ਤਨ ਵਿੱਚ ਰਹਿ ਕੇ ਮਿਲ ਸਕਦੀ ਹੈ ਉਹਨੂੰ ਲੁੱਟ ਲੈ, ਉਹ ਤੈਨੂੰ ਫ੍ਰੀ ਮਿਲ ਰਹੀ ਹੈ, ਤਨ ਵੀ ਹੁੰਦਾ ਹੈ ਮਨ ਵੀ ਹੁੰਦਾ ਹੈ। ਕਹਿਣ ਲੱਗੀ ਰਾਮ ਨਾਮ।
तो दोनों पक्ष समझा के भी इस देही ते केवल देही करके गौरव नहीं करना, इसलिए गौरव करना है कि इस देही को सिमरे देव सो देही पाज, भजो गोविंद भूल मत जाओ, मानुष जन्म का यही लाओ। ये राम नाम दी लुट जेड़ी फ्री तेनू मिल रही है, तन भी होंदा उन्हें दिता ते ता ही मनुख है, मन भी होंदा ते फिर जे उन्दा ही तन मन उन्दे अगे रख के बदले विच मैनू नाम दी लुट मिल जाए ते फिर भी मैं ना लुटा ते फिर इस दे तन ते मनुखा देही ते कोई गौरव करन दी लोड़ नहीं। दोनों गल्लां समझा दित्तियां ने इन्हां शब्दां नाल कि माता चाचे कहा फतेह बुलाओ वाहिगुरु जी का खालसा। राम कर महला तीजा आनंद।